क्या है ना भी इंडिया की प्राइस लिखी होंगी है 25 रुपये लिखा इंडिया का, लेकिन इन्होंने 2 पौंड 3 सेल करने। हेलो गाइस, सत श्री अकाल, अज आप आ चुके हैं साउथ हाल। दुनिया चो प्रेरणा मिलती संगत दे विचो नाम बाणी दा रंग। फिर अपनी जेडे जूस आमला पतंजलि आ गया जी, एक सरदार ने बस के बीच ही पूरा रेस्टोरेंट बनाया वा। तो अगर गल करा रेट लिखे आ, तो 8 पौंड 8 पीस मोमोज दे, 3.5 पौंड दे गोलगप्पे वगैरह भी होने, गोलगप्पे ही जे गोलगप्पे बन सकते, चाट पूड़ी आलू भुजिया सारा कुछ हैगा, तो हाफ प्राइस लगी है। हेलो गाइस, सत श्री अकाल, अज आप आ चुके हैं साउथ हाल। तो साउथ हाल के एंट्री अपनी हो चुकी, मैं गुरुद्वारा साहब जाना ही, तो हूँ उत्थे मत्था टेकते हैं। पहले पुछ के अंदर आ गया, तो गड्डी वेखी एक F1 काफ़ी तगड़ी गड्डी, सोहनी लगती, तो मैं चल इतने ना यदी वीडियो बनाई जाए, crypto.com की भी मशहूरी हो रही है। इतने चैक करो गड्डी, रेसिंग कार हैगी, वेखण च टीवी के गड्डी छोटी जी लगती, तो हूँ देखो गड्डी लंबी आ, कितने जाके तक जाती है, चौवे पासों देखिए, तो बंदा एक बंदा बेच, वाह। टायर चेक करो, बिल्कुल प्लेन। चके अंदर आ गया, तो कहते ठीक है वेख ला, पर बैरियर जो बनया उन्होंने नहीं टपना। ओके थैंक यू, तो हूँ आप चलते हैं फिर बाहर, लेट्स गो। अपनी बस मैं वेट करता पाया, 205 नंबर बस आनी है, इतने वो जाती है गुरुद्वारा साहिब वाल। ओके बाहर की करता 0.25 रुपये रह गए जी, सिर्फ एक बार गड्डी जाने से 25 रुपये रह गए पिछे, तो बाकी आप वेखिए गल, तो मतलब कि 500 रुपया ही लग गया। बस सस्ती पैंदी, पास बनाना चाहिए, तो और भी गल मैं की बस ना बस ड्राइवर ना, तो उन्हें कहा वा भी 1 घंटे के अंदर तू जिनी वारी मर्जी यूज कर सकता, लेकिन वो बस पास नहीं तेरा बहाना ऑटोमैटिक, तो वह मैनू लैना ही पैना, तैयार कि मैं लवागा इतों। तो हूँ आ सामने गुरुद्वारा साहब आ गया, गुरुद्वारा श्री गुरु सिंह सभा, तेरे अंदर जाने मत्था टेकते हैं, तो इतने आप पूरा पंजाबी काफ़ी देखने को मिलेंगे, काफ़ी नहीं मतलब पेंड ही पंजाबियों का ला लो ये। तो सामने आओ पंजाब नैशनल बैंक, सामने पंजाबियों का फिर स्टार्ट हो गया पंजाब नैशनल बैंक, इधर पगड़ी लिखा भी पंजाबी बेच आ, सारे बने देखो देश प्रदेश पग वाला क्यों या अपना गुरुद्वारा साहिब आ गया इधर, तो सामने तुम्हें पता ही दस्या जिमें कि आ बैंक आ गई पंजाब नैशनल बैंक गलासी जंक्शन, क्यों लगता कि नहीं पंजाबी माहौल हूँ पूरा, अगे जाओगे अगर सीधा जाई जावे इधर सारे इधर जावे तो समोसे वगैरह सब कुछ मिलता, पूरी मार्केट बनी इस टाइप। तो मैं जो गड्डी लेके आया, मैं इतने आया सब नो पहला जो गड्डी लई सी, तो हूँ फिर देखते हैं। तो ये अपना गुरुद्वारे साहब का फ्रंट हैगा वा, तो चलो अंदर देखते हैं मत्था टेकते हैं, तो एक इतने सरोवर नहीं होंगे, तो लेट्स गो। आ अपना आ गया, इतों एंट्री करते अंदर दी, पहला शूज वगैरह उतारते हैं, तो लंगर भी छकते हैं, मत्था भी टेकते हैं, है फिर दुनिया में रह के दुनिया चो प्रेरणा मिलती संगत दे विचो नाम बाणी दा रंग। लो जी गुरु घर मत्था टेक लिया, हुण साउथ हाल घूमते हैं, तो पहला जाने सामने मार्केट आ जाती है साउथ हाल की, तो उधर देखना वा कुछ है देखने को, सरवणा भवन आ जाता सामने, तो इस तो बाद मेरी मतलब टाइम हूँ मिनटों मिनट निकलता पाया, जबकि हाले पे मेरे 6-7 घंटे पे हुए आ, फिर भी टाइम निकलता पाया मिनटों मिनट। तो हूँ आप चलते हाँ इधर मार्केट वाल जाने, तो क्रॉस करते हैं, अज तुहानू वो मार्केट दिखाउणा वा जिथे सब कुछ मिलता, मतलब कि सारे देसी समान अपना मिलता वा, इत्थे हैगा वा कोई नाम नहीं मैनूं याद, मैं इत्थे पहला भी गया हाँ। तो मोमोज की गल करा, मोमोज दे तुसीं रेट देखोगे ना ते दस नहीं सकदा तुहानूं, इधर सामने आ जाता मोर पंजाबी विच लिखा सारा, इत्थे आपां पंजाबी च दिखणी है, ते अगे मार्केट आउंदी हाँ
ਕੁਆਲਿਟੀ ਫੂਡ ਕਰਕੇ ਇੱਕ ਗਰੋਸਰੀ ਸਟੋਰ ਹੀ ਆ, ਕਾਫੀ ਤਗੜਾ ਵਾ, ਤੇ ਹੁਣ ਉੱਥੇ ਜਾਣਾ, ਉੱਥੇ ਜਾ ਕੇ ਦੇਖਦਾ, ਉਹ ਤੁਹਾਨੂੰ ਦੱਸਦਾ ਕਿੰਨਾ ਕੁ ਦੇਸੀ ਸਮਾਨ ਉੱਥੇ ਮਿਲਦਾ। ਤੇ ਆਹ ਮਾਰਕੀਟ ਸਟਾਰਟ ਹੋ ਗਈ ਆ, ਤਾਂ ਸਾਹਮਣੇ ਇੱਕ ਸਰਦਾਰ ਨੇ ਬੱਸ ਦੇ ਵਿੱਚ ਹੀ ਪੂਰਾ ਰੈਸਟੋਰੈਂਟ ਬਣਾਇਆ ਵਾ। ਤੇ ਅਗਰ ਗੱਲ ਕਰਾਂ ਰੇਟ ਲਿਖੇ ਆ, ਤੇ 8 ਪੌਂਡ 'ਚ 8 ਪੀਸ ਮੋਮੋਸ ਜੇ ਮਿਲਦੇ, ਜਦ ਕਿ ਤੁਹਾਨੂੰ ਪਤਾ 40-50 ਰੁਪਈਆਂ 'ਚ ਇੰਡੀਆ 'ਚ 8 ਆ ਜਾਂਦੇ ਆ, ਇੱਥੇ 8 ਮੋਮੋਸ ਹੀ 100 ਰੁਪੀਸ ਪਰ ਮਿਲ ਰਿਹਾ। ਅਤੇ ਹੁਣ ਸਾਹਮਣੇ ਆ ਗਈ ਫੂਡ ਕੁਆਲਿਟੀ, ਉੱਥੇ ਜਾਂਦੇ ਹਾਂ। ਆਹ ਜਿਹੜੀ ਮਾਰਕੀਟ ਆ ਜਾਂਦੀ ਕੁਆਲਿਟੀ ਫੂਡ ਦੀ, ਆਪਣਾ ਸਟੋਰ ਆ ਜਾਂਦਾ ਵਾ, ਇੱਥੇ ਸਮਾਨ ਤੁਹਾਨੂੰ ਮਿਲ ਜੂਗਾ, ਕੁਰਕਰੇ ਵਗੈਰਾ ਸਭ ਕੁਝ। ਮੈਗੀ ਉਹ ਇੰਡੀਆ ਦੀ ਹੁੰਦੀ ਮੈਗੀ, ਆਹ ਮਿਲਦੀ ਆ 99 ਪੈਸ ਦੀ, ਯਾਨੀ ਕਿ 100 ਰੁਪੀਸ ਦੀ 4 ਮੈਗੀਆਂ ਮਿਲ ਜਾਂਦੀਆਂ। ਕੁਰਕਰੇ ਵਗੈਰਾ ਸਭ ਕੁਝ ਮਿਲਦਾ ਇੱਥੇ, ਫਿਰ ਵੀ ਸਸਤਾ ਹੁੰਦਾ ਦੂਜਿਆਂ ਨਾਲੋਂ। ਅਤੇ ਇਹ ਆਪਣੇ 3 ਆ ਜਾਂਦੇ ਆ ਕੁਰਕਰੇ, ਲੇਸ ਕੋਈ ਵੀ ਸਿਲੈਕਟ ਕਰ ਲਓ 2 ਪੌਂਡ ਦੇ, ਲੇਕਿਨ ਇੱਥੇ ਪ੍ਰਾਈਜ਼ ਇੰਡੀਅਨ ਲਿਖੀ ਹੋਈ ਆ। ਜੇ ਤੁਸੀਂ ਕੁਰਕਰੇ ਦੇਖੋਗੇ ਨਾ, ਉਹਨਾਂ ਦੇ ਇੰਡੀਅਨ ਪ੍ਰਾਈਜ਼ ਲਿਖੀ ਹੋਈ। ਸੇਬ ਇੱਥੇ ਸਸਤੇ ਹੈਗੇ ਆ, ਸਸਤੇ ਨਹੀਂ ਆ, 2 ਪੌਂਡ ਦੇ ਕਿਲੋ, 2.5 ਕਿਲੋ, ਕੁਛ ਚੀਜ਼ਾਂ ਸਸਤੀਆਂ ਹੈਗੀਆਂ। ਹੁਣ ਆਪਾਂ ਜਾਂਦੇ ਅੰਦਰ, ਅਤੇ ਆਪਾਂ ਨੂੰ ਸਮਾਨ ਪੂਰਾ ਮਿਲੂਗਾ। ਅਤੇ ਆਹ ਲੱਗੀਆਂ ਔਫਰਾਂ, ਅਤੇ ਜੋ ਤੁਸੀਂ ਜਿਹੜੇ ਇੰਡੀਅਨ ਖਾਣਾ ਖਾਂਦੇ ਆ, ਜਿੱਦਾਂ ਥਾਣਾ ਨਹੀਂ ਲੱਭਦਾ ਉਹਨਾਂ ਨੂੰ ਖਾਣ ਪੀਣ ਨੂੰ, ਇੱਥੇ ਸਾਰਾ ਕੁਛ ਮਿਲਿਆ। ਮੈਂ ਤੁਹਾਨੂੰ ਪੂਰਾ ਖਾਣਾ, ਇਹ ਆਲੂ ਭੁਜੀਆ ਸਾਰਾ ਕੁਛ ਹੈਗਾ, ਅਤੇ ਹਾਫ ਪ੍ਰਾਈਜ਼ ਲੱਗੀ ਆ, ਸਪੈਸ਼ਲ ਪ੍ਰਾਈਜ਼ ਹੈਗੀ 129 ਹੁਣ 129 ਰੁਪਈਆਂ ਦਾ। ਇੱਧਰ ਸਬਜ਼ੀਆਂ ਲੱਗੀਆਂ, 4 ਨਿੰਬੂ ਆ ਜਾਣੇ ਆ 100 ਰੁਪਏ ਦੇ, ਵੱਡੇ ਆ, ਅਮੋਫਲੀ ਇਹ ਵੇਖਣ ਨੂੰ ਨਹੀਂ ਜੀ ਕਰਦਾ ਜਿੱਦਾਂ ਦਾ ਰੰਗ ਹੈ ਇਹਦਾ। ਅਤੇ ਸਾਰਾ ਸਮਾਨ ਇੱਥੇ ਦਿਖਦਾ ਪਿਆ ਤੁਹਾਨੂੰ, ਛੋਲੇ ਵਗੈਰਾ ਵੀ ਮਿਲ ਜਾਣਗੇ। ਕੁਆਲਿਟੀ ਫੂਡ 'ਚ ਇਹੀ ਆ ਵੀ ਤੁਹਾਨੂੰ ਹਰ ਚੀਜ਼ ਮਿਲ ਜਾਂਦੀ ਆ, ਅਤੇ ਮਿਲਣੀ ਆਪਾਂ ਨੂੰ ਪੂਰੀ ਸਾਰੀ ਇੰਡੀਅਨ ਹੀ। ਇਹ ਨਹੀਂ ਵੀ ਤੁਸੀਂ ਕਹਿ ਸਕਦੇ ਵੀ ਕਿਹੜੀ ਚੀਜ਼ ਨਹੀਂ ਮਿਲਣੀ, ਸਾਰੀਆਂ ਚੀਜ਼ਾਂ ਮਿਲਣੀਆਂ। ਆ ਜੋ ਦੇਸੀ ਬਣਾਏ ਹੁੰਦੇ ਆਪ, 3.5-3.5 ਪੌਂਡ ਦੇ ਆ। ਗੋਲ ਗੱਪੇ ਵਗੈਰਾ ਵੀ ਹੋਣੇ, ਆ ਗੋਲ ਗੱਪੇ ਹੀ ਆ ਜੇ, ਗੋਲ ਗੱਪੇ ਬਣ ਸਕਦੇ, ਚਾਟ ਪੂੜੀ। ਅਤੇ ਇੱਧਰ ਬਿਸਕੁਟ ਵਗੈਰਾ ਆ ਗਏ ਆ, ਰਸ ਆ ਗਏ ਆ, ਕਿੰਨੇ ਰਸ ਆ, 3 ਪੌਂਡ ਦੇ ਰਸ 600 ਗ੍ਰਾਮ। ਅਤੇ ਇੱਧਰ ਬਿਸਕੁਟ ਵਗੈਰਾ ਹੀ ਆ ਸਾਰੇ। ਆਹ ਆਪਣੇ ਮੈਂ ਜਿੱਦਾਂ ਤੁਹਾਨੂੰ ਕਿਹਾ ਸੀ ਨਾ ਵੀ ਇੰਡੀਆ ਦੀ ਪ੍ਰਾਈਜ਼ ਲਿਖੀ ਹੁੰਦੀ ਆ, 25 ਰੁਪਈਏ ਲਿਖਿਆ ਇੰਡੀਆ ਦਾ, ਲੇਕਿਨ ਇਹਨਾਂ ਨੇ 2 ਪੌਂਡ 3 ਸੇਲ ਕਰਨੇ ਆ, ਫਿਰ ਵੀ 75 ਰੁਪਈਆਂ ਵਾਲੇ ਇਹਨਾਂ ਨੇ 200 'ਚ ਸੇਲ ਕਰਨੇ, 200 ਤੋਂ ਬਾਅਦ ਵੀ ਸੇਲ ਕਰਨੇ। ਆਹ 20 ਰੁਪਈਏ ਵਾਲਾ ਵੀ 3 ਹੀ ਸੇਲ ਕਰਨੇ ਇਹਨਾਂ ਨੇ 3 ਪੌਂਡ 'ਚ, ਸੋਰੀ 2 ਪੌਂਡ 'ਚ। ਅਤੇ ਉਹ ਥੱਲੇ ਬੜੀਆਂ ਵਗੈਰਾ ਪਈਆਂ, ਮਤਲਬ ਸਾਰਾ ਕੁਛ ਖਾਣ ਨੂੰ ਹੈਗਾ ਯਾਰ। ਅਤੇ ਇਹ 'ਚ ਇਹ ਵੀ ਬੈਨੀਫਿਟ ਆ ਵੀ ਚਲੋ ਰੇਟ ਵੀ ਜ਼ਿਆਦਾ ਨਹੀਂ ਹੈਗਾ ਇਹਨਾਂ, ਤੁਸੀਂ ਸੋਚਿਆ ਜਾਵੇ ਬਾਹਰ ਨਾਲੋਂ, ਨਹੀਂ ਤਾਂ ਇਹੋ ਹੀ ਪੈਕਟ ਤੁਹਾਨੂੰ ਬਾਹਰੋਂ 2 ਕੁ ਪੌਂਡ ਦਾ ਪੈਂਦਾ। 79p। ਅਤੇ ਇੱਧਰ ਆ ਗਿਆ ਫਿਰ ਆਪਣੀਆਂ ਜਿਹੜੇ ਜੂਸ, ਆਮਲਾ ਪਤੰਜਲੀ ਆ ਗਿਆ ਜੀ, 5 ਪੌਂਡ ਦਾ ਇੱਥੇ ਆਮਲਾ ਜੂਸ ਪਤੰਜਲੀ ਦਾ। ਅਤੇ ਅਗਲੇ ਬੰਨੇ ਫੈਂਟਾ ਵਗੈਰਾ, ਇਹ ਚਲੋ ਤੁਹਾਨੂੰ ਪਤਾ ਹੀ ਆ, ਇੱਥੇ 2 ਪੌਂਡ ਦੀਆਂ। ਅਤੇ ਆਹ ਕੰਟੇਨਰ ਵਾਲਾ ਸਮਾਨ ਤਾਂ ਵੈਸੇ ਜੀ ਨਹੀਂ ਕਰਦਾ ਵੇਖਣ ਨੂੰ, ਇਹ ਪਹਿਲਾਂ ਖਾ ਲਈਦਾ ਸੀ, ਹੁਣ ਨਹੀਂ ਜੀ ਕਰਦਾ। ਟਾਟਾ ਸੋਲਟ ਆ ਗਿਆ, ਇਹ ਵੀ ਕਿੰਨੇ ਦਾ ਪਤਾ ਨਹੀਂ ਯਾਰ, 1-2 ਪੌਂਡ ਦਾ ਹੋਵੇਗਾ। ਅਤੇ ਇੱਧਰਲੇ ਬੰਨੇ ਆ ਗਏ ਆਪਣੇ ਛੋਲੇ, ਚਨਾ ਛੋਲੇ ਛੋਲੇ, ਇਹ ਮੈਂ ਲੈ ਕੇ ਗਿਆ ਸਹੀ ਹੀ ਖਾਣ ਵਾਸਤੇ, 3 ਪੌਂਡ ਦੇ 700 ਗ੍ਰਾਮ, 3.5 ਪੌਂਡ ਦੇ ਵੀ ਹੈਗੇ ਆ। ਅਤੇ ਘਿਓ ਆ ਗਿਆ ਆਪਣਾ ਪਿਓਰ, ਇਹ ਆਸ਼ਟਾ ਤੋਂ ਵੀ ਮਿਲ ਜਾਂਦਾ, ਜੇ ਕਿਸੇ ਨੇ ਘਿਓ ਲੈਣਾ ਹੋਵੇ ਨਾ ਆਸ਼ਟਾ ਤੋਂ ਵੀ ਮਿਲ ਜਾਂਦਾ, ਅਗਰ ਤੁਹਾਨੂੰ ਨਹੀਂ ਆ ਕੁਆਲਿਟੀ ਵਾਲਾ ਫੂਡ ਲੱਭਦਾ ਹੈ ਨਾ। ਅਤੇ ਇਹਦਾ ਹੈਗਾ 4 ਪੌਂਡ ਦਾ, ਥੱਲੇ ਇਹਦਾ ਕੰਟੇਨਰ ਹੈਗਾ ਵਾ 15 ਪੌਂਡ ਦਾ, ਜਿਹੜਾ ਪਿਓਰ ਘੀ। ਇੱਧਰ ਤੇਲ ਆ ਗਏ ਆ, ਮਸਟਰਡ ਓਇਲ ਵਗੈਰਾ ਸਾਰੇ। ਅੱਜ ਰਸ਼ ਘੱਟ ਆ, ਨਹੀਂ ਤਾਂ ਰਸ਼ ਬਹੁਤ ਜ਼ਿਆਦਾ ਹੁੰਦਾ ਇੱਥੇ, ਅਤੇ ਇੱਥੇ ਤੁਹਾਨੂੰ ਭਾਵੇਂ ਪੰਜਾਬੀ 'ਚ ਗੱਲ ਕਰੀ ਜਾਓ, ਕਿਉਂਕਿ ਇੱਥੇ ਸਾਰੇ ਜਿੰਨੇ ਵੀ ਲੱਗੇ ਪੰਜਾਬੀ ਹੀ ਲੱਗੇ ਮੋਸਟਲੀ। ਅਤੇ ਚਾਰ ਵਗੈਰਾ ਆ ਗਿਆ, ਅੰਬ ਦਾ 4 ਲੈ ਲਓ 180 ਰੁਪਈਆਂ ਦਾ, ਸਾਰੇ 4 ਹੈਗੇ ਆ। ਅਤੇ ਅੱਗੇ ਦੇਖਦੇ ਹਾਂ,
ਬਾਕੀ ਇੱਦਾਂ ਹੀ ਆ ਆਟਾ ਵਗੈਰਾ ਆ ਗਿਆ ਇੱਧਰ ਸਾਹਮਣੇ 1969 ਪੀ ਦਾ ਮੱਕੀ ਦਾ ਆਟਾ ਜੋ ਮਰਜ਼ੀ ਲਓ ਉੱਥੋਂ ਪਾਪੜ ਅਤੇ ਅਗਲੇ ਬੰਨੇ ਫਿਰ ਜਾਂਦੇ ਹਾਂ ਆ ਲਓ ਆਹ ਵੀ ਪਾਪੜ ਮਸਾਲੇ ਵਗੈਰਾ ਆ ਜਾਂਦੇ ਆ ਇਹ ਕਿੰਨੇ ਦੇ ਇੱਥੇ ਪੈਂਦੇ ਆ ਇਹ ਤਾਂ ਜੋ ਪ੍ਰਿੰਟ ਰੇਟ ਲਿਖਿਆ ਉਹੀ ਦਿੰਦੇ ਆ ਇਹ ਮਹਿੰਗਾ ਹੀ ਆ ਹਿਸਾਬ ਨਾਲ ਪਰ ਆ ਕੁਛ ਚੀਜ਼ਾਂ ਸਸਤੀਆਂ ਵੀ ਹੈਗੀਆਂ ਇਹ ਹੁਣ ਇਹ ਦੋ ਦੋ ਪਾਉਣ ਦੀਆਂ ਤਿੰਨ ਤਿੰਨ ਪਾਉਣ ਦੀਆਂ ਵਿਕਦੀਆਂ ਆਹ ਸਾਰੀਆਂ ਆ ਗਈਆਂ ਖਸਕਾਸ ਵਗੈਰਾ ਆ ਗਈ 129 ਦੀ 100 ਗ੍ਰਾਮ ਖਸਕਾਸ ਇਲਾਚੀਆਂ ਵਗੈਰਾ ਸਭ ਕੁਝ ਮਿਸ਼ਰੀ 79 ਪੀ ਦੀ ਮਿਸ਼ਰੀ ਓਕੇ ਇੱਧਰ ਪੱਤੀ ਵਗੈਰਾ ਆ ਗਈ ਆ ਮਸਾਲੇ ਚਲੋ ਅੱਗੇ ਦੇਖਦੇ ਹਾਂ ਸੋ ਆ ਗਿਆ ਅੱਗੇ ਸੋਲਟ ਆ ਗਈ ਸੌਂਫ 250 ਗ੍ਰਾਮ 300 ਦੀ ਮਾਰਕੀਟ 'ਚ ਮੈਂ ਤੁਹਾਨੂੰ ਦੱਸਣ ਦਿੰਦਾ ਇੱਥੇ ਨਾ ਵੀ ਤੁਹਾਨੂੰ ਦੇਸੀ ਸਮਾਨ ਸਾਰਾ ਮਿਲ ਜੂਗਾ ਅਤੇ ਇਹ ਬੈਨੀਫਿਟ ਹੈਗਾ ਤੁਸੀਂ ਇੱਕੋ ਜਗ੍ਹਾ 'ਤੇ ਆ ਕੇ ਦੇਖ ਸਕਦੇ ਜੇ ਕੁਆਲਿਟੀ ਫੂਡ ਤੁਸੀਂ ਸਰਚ ਕਰ ਲਓ ਇਹਦੇ ਵੈਸੇ ਸਾਊਥ ਹਾਲ ਦਾ ਮੈਂ ਗੱਲ ਕਰਦਾ ਵੀ ਸਾਊਥ ਹਾਲ ਦਾ ਤੁਹਾਨੂੰ ਈਜ਼ੀਲੀ ਮਿਲ ਜਾਣਾ ਕਿਉਂਕਿ ਇੱਥੇ ਪੰਜਾਬੀ ਬਹੁਤ ਜ਼ਿਆਦਾ ਅਤੇ ਤੁਹਾਨੂੰ ਕੋਈ ਦਿੱਕਤ ਨਹੀਂ ਹੋਊਗੀ ਇੱਥੇ ਕੋਈ ਆਪਣਾ ਵੀ ਮਿਸ ਕਰਦੇ ਹੋ ਜੇ ਤੁਸੀਂ ਇੰਡੀਅਨ ਫੂਡ ਕੋਈ ਵੀ ਪੰਜਾਬੀ ਫੂਡ ਮਿਸ ਕਰਦੇ ਹੋ ਤਾਂ ਕੋਈ ਪ੍ਰੋਬਲਮ ਨਹੀਂ ਆਓ ਇੱਥੋਂ ਖੁੱਲ੍ਹਾ ਲਓ ਐਜ਼ ਕੰਪੇਅਰ ਟੂ ਅਦਰ ਸਟੋਰ ਇੱਥੇ ਸਸਤਾ ਮਿਲੇਗਾ ਤੁਹਾਨੂੰ ਸਮਾਨ ਕਿਉਂਕਿ ਇਹ ਜਿੱਦਾਂ ਹੁਣ ਤੁਸੀਂ ਦੇਖਿਆ ਨਾ ਇੰਡੀਅਨ ਦਾ ਇੰਡੀਅਨ ਪ੍ਰਾਈਜ਼ 'ਚ ਮੈਂਸ਼ਨ ਆ ਅਤੇ ਉਹ ਇੰਡੀਅਨ ਪ੍ਰਾਈਜ਼ ਦੇ ਹਿਸਾਬ ਨਾਲ ਫਿਰ ਥੋੜ੍ਹਾ ਰੇਟ ਘਟਾ ਦਿੰਦੇ ਆ ਅਤੇ ਬਸ ਇਹੋ ਹੀ ਆ ਅਗਲੇ ਬੰਨੇ ਫਿਰ ਸਟੋਰ ਮਤਲਬ ਖਤਮ ਹੀ ਹੋ ਗਿਆ ਕਿ ਕੋਲਡ ਡਰਿੰਕ ਵਗੈਰਾ ਆ ਗਈ ਆ ਇਹੀ ਮੈਂ ਤੁਹਾਨੂੰ ਦਿਖਾਉਣਾ ਸੀ ਅਤੇ ਚਲੋ ਮੈਂ ਹੁਣ ਬਾਹਰ ਜਾ ਕੇ ਬਾਕੀ ਵੀਡੀਓ ਬਣਾਉਣਾ ਅਤੇ ਮੈਂ ਵੀ ਹੁਣ ਕੁਛ ਦੇਖ ਲਾਂ ਪਹਿਲਾਂ ਸਮਾਨ ਮੈਂ ਸਮਾਨ ਲੈਣ ਆਇਆ ਹਾਂ ਵੈਸੇ ਮੈਂ ਵੀ ਕਿਹਾ ਮੈਂ ਚਲੋ ਤੁਹਾਨੂੰ ਵੀਡੀਓ ਪਹਿਲਾਂ ਦਿਖਾ ਦਿੰਦੇ ਹਾਂ ਇੱਥੇ ਆ 10-10 ਰੁਪਈਆਂ ਦੀਆਂ ਡੱਬੀਆਂ ਧੂਫ ਦੀਆਂ 15 ਸਟਿੱਕ ਇੱਕ ਪਾਉਣ ਦੀ ਮਤਲਬ ਇੱਕ ਪਾਉਣ ਦੀ ਵੀ ਨਹੀਂ 119 ਰੁਪਈਆਂ ਦੀ ਮੈਂ 100 ਦੇ ਹਿਸਾਬ ਨਾਲ ਹਾਲੇ ਗੱਲ ਕਰਦਾ ਪਿਆ ਅਤੇ ਕਾਫੀ ਉਹ ਵੀ ਰੇਟ ਜ਼ਿਆਦਾ ਵਾ ਅਤੇ ਚਲੋ ਅੱਗੇ ਦੇਖਦੇ ਹਾਂ ਬਦਾਮ ਵਗੈਰਾ ਆ ਗਿਆ ਲਿਮਕਾ ਆ ਗਿਆ ਲਿਮਕਾ ਮੈਂ ਅੱਜ ਦੇਖਿਆ ਲਿਮਕਾ ਤਾਂ ਮੈਂ ਦੇਖਿਆ ਨਹੀਂ ਵੀ ਮੈਨੂੰ ਲੱਗਦਾ ਇੰਡੀਅਨ ਪ੍ਰਾਈਜ਼ ਹੋ ਗਈ ਇਹਦੀ ਵੀ ਇੰਡੀਅਨ ਪ੍ਰਾਈਜ਼ ਸ਼ਾਇਦ ਇਹ ਹੈਗੀ 180 ਰੁਪਈਆਂ ਦੀ ਲੀਟਰ ਲਿਮਕਾ ਕੁੱਕਰ ਆ ਗਏ ਆ ਅਤੇ ਚਲੋ ਮੈਂ ਇੱਥੇ ਵੀਡੀਓ ਹੁਣ ਅੱਗੇ ਬਾਹਰ ਜਾ ਕੇ ਬਾਕੀ ਬਣਾਉਂਦੇ ਹਾਂ ਲਓ ਜੀ ਆ ਗਏ ਹੁਣ ਬਾਹਰ ਤਾਂ ਬਾਹਰ ਹੋ ਗਈ ਠੰਡ ਅਤੇ ਰੌਣਕ ਮੇਲਾ ਤਾਂ ਹੈ ਵਾ ਅੱਜ ਵੈਸੇ ਵਾਰ ਕੀ ਆ ਸ਼ੁੱਕਰਵਾਰ ਆ ਅਤੇ ਸ਼ੁੱਕਰਵਾਰ ਥੋੜ੍ਹਾ ਜਿਹਾ ਹਾਲੇ ਰਸ਼ ਘੱਟ ਆ ਅਤੇ ਉੱਦਾਂ ਵਧੀਆ ਮੌਸਮ ਬਹੁਤ ਵਧੀਆ ਹੋ ਗਿਆ ਠੰਡਾ ਹੋ ਗਿਆ ਪਹਿਲਾਂ ਕਾਫੀ ਗਰਮੀ ਹੋ ਗਈ ਜਿੱਦਾਂ ਇੰਡੀਆ 'ਚ ਗਰਮੀ ਹੁੰਦੀ ਨਾ 25-30 ਦੇ ਟੈਂਪਰੇਚਰ ਪਹੁੰਚ ਗਿਆ ਇੰਨੀ ਜ਼ਿਆਦਾ ਗਰਮੀ ਲੱਗਦੀ ਕਮਰੇ 'ਚ ਅੰਦਰ ਬੈਠਾ ਨਹੀਂ ਜਾਂਦਾ ਭਾਵੇਂ ਪੱਖਾ ਵੀ ਲਾ ਲਈਏ ਫਿਰ ਬਾਰੀਆਂ ਬੂਰੀਆਂ ਖੋਲ੍ਹ ਕੇ ਅਤੇ ਫਿਰ ਜਾ ਕੇ ਥੋੜ੍ਹਾ ਸਾਹ ਆਉਂਦਾ ਸੀ ਅਤੇ ਚਲੋ ਹੁਣ ਤੁਹਾਨੂੰ ਮੈਂ ਸਾਊਥ ਹਾਲ ਦਿਖਾਉਂਦਾ ਅਤੇ ਜਿੱਥੇ ਆਪਾਂ ਖੜ੍ਹੇ ਹਾਂ ਇੱਥੋਂ ਮੈਂ ਸ਼ੋਪਿੰਗ ਕੀਤੀ ਬੈਕ ਸਾਈਡ ਤੋਂ ਅਤੇ ਆਹ ਆ ਜਾਂਦੀ ਆਪਣਾ ਸਾਊਥ ਹਾਲ ਦੀ ਮਾਰਕੀਟ ICIC ਬੈਂਕ ਸਾਹਮਣੇ ਸਿਰਾ ਕੈਸ਼ ਐਂਡ ਕੈਰੀ ਇੱਥੇ ਆਪਾਂ ਨੂੰ ਸਾਰੇ ਫਰੂਟਸ ਵਗੈਰਾ ਮਿਲਦੇ ਆ ਦੇਖੋ ਗਰੋਸਰੀ ਗ੍ਰੀਨ ਗਰੋਸਰੀ ਗਰੋਸਰਸ ਪਰ ਰੇਟ ਬਹੁਤ ਜ਼ਿਆਦਾ ਵਾ ਜੇ ਆਪਾਂ ਇੰਡੀਆ ਦੇ ਹਿਸਾਬ ਨਾਲ ਸੋਚਦੇ ਹਾਂ ਨਾ ਬਹੁਤ ਜ਼ਿਆਦਾ ਰੇਟ ਆ ਲੇਕਿਨ ਸਮਾਨ ਆਪਾਂ ਨੂੰ ਇੱਥੇ ਹਰ ਚੀਜ਼ ਮਿਲ ਜਾਂਦੀ ਹੈ ਜਿਹੜੀ ਆਪਾਂ ਨੂੰ ਹੋਰ ਕਿਸੇ ਸ਼ਹਿਰ 'ਚੋਂ ਨਹੀਂ ਮਿਲਦੀ ਜਿੱਥੇ ਮੈਂ ਰਹਿੰਦਾ ਉੱਥੇ ਤਾਂ ਬਿਲਕੁਲ ਨਹੀਂ ਮਿਲਣੀ ਇੱਥੋਂ ਮਿਲ ਜਾਏਗੀ ਨਾਰੀਅਲ ਦੇ ਪੀਸ ਇੱਥੇ ਹੈਗੇ ਆ 70 ਪੈਂਸ ਦਾ ਮਤਲਬ 70 ਰੁਪਈਆਂ ਦਾ ਇੱਕ ਆ ਅਤੇ ਵੇਖੋ ਸਾਰੇ ਹੁਣ ਤੁਹਾਨੂੰ ਦੇਖਦੇ ਕਿ ਨਹੀਂ ਇੱਥੇ ਸਰਦਾਰ ਇਹਦੇ ਦੁਕਾਨਾਂ ਵੀ ਸਾਰੀਆਂ ਨਾ ਆਪਣੇ ਪੰਜਾਬੀਆਂ ਦੀਆਂ ਹੀ ਨਾ ਤੁਸੀਂ ਵੇਖੋ ਨਾ ਗੁਰੂ ਨਾਨਕ ਟ੍ਰੇਡਿੰਗ ਇੱਦਾਂ ਦੇ ਇਹਨਾਂ ਨੇ ਬੈਠੇ ਹੁੰਦੇ ਅਗਲੇ ਬੰਨੇ ਇਹ ਸਾਰੀਆਂ ਦੁਕਾਨਾਂ ਹੀ ਇੱਦਾਂ ਵਾ ਤੁਸੀਂ ਹੁਣ ਅੱਗੇ ਜਾਂਦੇ ਜਾਓਗੇ ਨਾ ਆਪਾਂ ਨੂੰ ਦੇਸੀ ਹੀ ਮਿਲਣੇ ਸਾਰੇ ਬੰਨੇ ਜਿਹੜਾ ਇਹ ਫਾਇਦਾ ਹੈਗਾ ਵਾ ਅਤੇ ਨਾਲੇ ਮੇਰਾ ਵੀ ਟਾਈਮ ਹੋਣ ਦਿਆ ਮੈਨੂੰ ਵੀ ਬੱਸ ਲੈਣੀ ਪੈਣੀ ਹੁਣ ਮੈਨੂੰ ਬੱਸ ਪਾਸ ਬਣਾਉਣਾ ਪੈਣਾ ਮੇ ਵੀ ਕਿਉਂਕਿ ਉੱਦਾਂ ਖਰਚਾ ਬਹੁਤ ਜ਼ਿਆਦਾ ਹੋ ਗਿਆ ਇੱਕ ਟ੍ਰੇਨ ਲੈਣ ਦੇ ਨਾਲ ਹੀ ਮੈਨੂੰ ਘੱਟੋ ਘੱਟ ਵੀ 5 ਪਾਉਂਡ ਦੇਣੇ ਪਏ ਆ ਇੱਦਾਂ ਮੈਂ 2 ਟ੍ਰੇਨਾਂ ਲੈ ਲਈਆਂ ਮੈਨੂੰ ਮੇਰੇ 7-8 ਪਾਉਂਡ ਇੱਦਾਂ ਲੱਗ ਜਾਣੇ ਚੰਗਾ ਪਾਸ ਲੈਣਾ ਪਾਸ ਦੇ ਵਿੱਚ ਪਰ ਇਹ ਵਾਰ ਟ੍ਰੇਨ ਨਹੀਂ ਆਉਣੀ ਉਹ ਜਿਹੜੀ ਟਿਊਬ ਵਾਲੀ ਹੁੰਦੀ ਟ੍ਰੇਨ ਉਹ ਨਹੀਂ ਆਵੇਗੀ ਹੋਰ ਇਹਦੀ ਤੁਹਾਨੂੰ ਕੁਛ ਵੱਖਰਾ ਕਰਨਾ ਪਵੇਗਾ
ਅਤੇ ਆਹ ਸਾਹਮਣੇ ਕੀ ਹੈ ਪੰਜਾਬੀ ਨਾਨਸ ਪੰਜਾਬੀ ਨਾਨ ਆ ਗਏ ਕੁਲਚੇ ਵਗੈਰਾ ਅਤੇ ਇੱਥੇ ਔਡਰ ਕਰ ਸਕਦੇ ਜੀ ਅਗਲੇ ਬੰਨੇ ਸਟੋਪ ਆ ਆਹ ਆਪਣਾ ਕੀ ਆ ਜਾਂਦਾ ਕਿਹੜਾ ਬੈਂਕ ਆਫ ਬੜੌਦਾ ਆ ਗਿਆ ਸਾਹਮਣੇ ਸੋ ਆਪਾਂ ਹੁਣ ਇੱਥੋਂ ਚੱਲਦੇ ਹਾਂ ਪੈਲਸ ਸ਼ੋਪਿੰਗ ਸੈਂਟਰ ਇੱਥੇ ਬਾਈ ਪੂਰਾ ਇੱਥੇ ਤੁਹਾਨੂੰ ਥੋੜ੍ਹਾ ਜਿਹਾ ਹਾਲੇ ਅੱਜ ਤਾਂ ਤੁਹਾਨੂੰ ਕੁਛ ਲੱਗਣ ਨਹੀਂ ਦਿਆ ਅਤੇ ਸ਼ਾਮਾਂ ਨੂੰ ਤੁਸੀਂ ਆਓਗੇ ਨਾ ਇੱਥੇ ਗੇੜੀਆਂ ਲੱਗਦੀਆਂ ਹੁੰਦੀਆਂ ਪੂਰੀਆਂ ਗੇੜੀਆਂ ਜਿੱਦਾਂ ਇੰਡੀਆ 'ਚ ਲੱਗਦੀਆਂ ਨਾ ਐਵੇਂ ਮੁੰਡੇ ਫੁਕਰੀਆਂ ਮਾਰਦੇ ਪੂਰੀਆਂ ਕੀ ਦੱਸਾਂ ਤੁਹਾਨੂੰ ਐਂ ਪੂਰੇ ਹਾਲ ਲਾਏ ਹੁੰਦੇ ਇਹਨਾਂ ਨੇ ਅਤੇ ਆਵਾਜ਼ ਪੂਰੀ ਕੀਤੀ ਹੁੰਦੀ ਆ ਆਗਲੇ ਬੰਨੇ ਗੱਡੀ ਲਾ ਕੇ ਬੈਠਾ ਵੀ ਮੈਨੂੰ ਯਾਦ ਉਹਨੇ ਬੱਸ ਮੋੜਨੀ ਸੀ ਬੇਟ ਬੱਸ ਵਾਲਾ ਮੈਨੂੰ ਯਾਦ ਆ ਪੰਜਾਬੀ ਆ ਜਿਹੜਾ ਚਲਾਉਣ ਦਿਆ ਅਤੇ ਅਗਲੇ ਬੰਨੇ ਆਹ ਗੱਡੀ ਲਾਈ ਆ ਚਿਹਰੇ ਕਰਕੇ ਉਹ ਬੱਸ ਰਾਤ ਖਿਲਾਰ ਕੇ ਬੈਠਾ ਅਤੇ ਹੁਣ ਵੇਟ ਕਰਦੇ ਆ ਵੀ ਜੀ ਸੀ ਇਹੋ ਜਿਹੇ ਹਾਲ ਆ ਵੇਖ ਲਾ ਸਾਹਮਣੇ ਇੱਕ ਗੱਡੀ ਕਰਕੇ ਅਤੇ ਹੁਣ ਬੱਸ ਖਲੋਤੀ ਆ ਅਤੇ ਇਹਦੇ ਕਰਕੇ ਜਾਮ ਵੀ ਲੱਗ ਸਕਦਾ ਵਾ ਅਤੇ ਅਗਲੇ ਬੰਨੇ ਆ ਕਿਹੜਾ ਆ ਗਿਆ ਹਵੇਲੀ ਆ ਗਈ ਜੀ ਏਸ਼ੀਆ ਹਵੇਲੀ ਹੈਗੀ ਤਾਂ ਆਪਣੇ ਇੰਡੀਆ ਨਹੀਂ ਲੱਗਦੀ ਵੇਖਣ 'ਚ ਅਤੇ ਅੱਜ ਦਾ ਪਾਕਿਸਤਾਨ ਦਾ ਝੰਡਾ ਲੱਗਾ ਨਵਾਬ ਕੁਲੈਕਸ਼ਨ ਅਤੇ ਜੰਕਸ਼ਨ ਵਗੈਰਾ ਉਹ ਸਾਹਮਣੇ ਉਹ ਵੀ ਆਪਣਾ ਕੀ ਕਹਿੰਦੇ ਸਮੋਸੇ ਵਗੈਰਾ ਮਿਲਦੇ ਆ ਖਾਣ ਨੂੰ ਉਹ ਜਿੱਥੇ ਸਾਹਮਣੇ ਤੁਸੀਂ ਦੇਖ ਸਕਦੇ ਜੀ ਅਤੇ ਇੱਧਰ ਵੀ ਇੱਕ ਮਿਸਣ ਹੈਗਾ ਵਾ ਹਾਂ ਅਤੇ ਤੁਸੀਂ ਇੱਥੋਂ ਜਾ ਕੇ ਸਭ ਕੁਝ ਖਾ ਸਕਦੇ ਜੀ ਹੁਣ ਮੈਂ ਚੱਲਿਆ ਵਾਂ ਟ੍ਰੇਨ ਵਾਲੀ ਸਾਈਡ ਅਤੇ ਉੱਥੋਂ ਜਾ ਕੇ ਕੁਛ ਦੇਖਦਾ ਵਾਂ ਇੱਦਾਂ ਹੀ ਆਪਣੇ ਲੱਗਾ ਹੁੰਦਾ ਕਿ ਨਹੀਂ ਬਾਹਰ ਅਤੇ ਇੱਦਾਂ ਵੇਖ ਲਾ ਮੰਜੇ ਲੱਗੇ ਜੇ ਜੇ ਆਉਂਦੇ ਜੀ ਵੀ ਚੀਜ਼ ਨਹੀਂ ਮਿਲਦੀ ਜਿਹੜੀ ਚੀਜ਼ ਨਹੀਂ ਮਿਲਣੀ ਇੱਥੇ ਹੀ ਮਿਲਣੀ ਆ ਸਾਊਥ ਹਾਲ ਐਵੇਂ ਨਹੀਂ ਆਉਂਦੇ ਸਾਊਥ ਹਾਲ ਪੰਜਾਬੀਆਂ ਦਾ ਅਤੇ ਇੱਥੇ ਪਤਾ ਵੀ ਲੱਗਦਾ ਵੀ ਹਾਂ ਪੂਰਾ ਪੰਜਾਬੀ ਬਸ ਇਹ ਵੀ ਸਫਾਈ ਹੈਗੀ ਆ ਇਹੋ ਜਿਹਾ ਨਹੀਂ ਹੈਗਾ ਵੀ ਸਫਾਈ ਉਹਨਾਂ ਦਾ ਕੀ ਹਾਲੇ ਕਈ ਵਾਰੀ ਗੰਦ ਹਾਰਦੇ ਹਾਰਨ ਵੱਜਦਾ ਪਿਆ ਰੀਜ਼ਨ ਉਹ ਇੱਕ ਬੰਦੇ ਕਰਕੇ ਹੁਣ ਵੇਖੋ ਕੀ ਬਣਦਾ ਇਹਦਾ ਕੀ ਨਹੀਂ ਗਲਤ ਥਾਂ 'ਤੇ ਉਹਨੇ ਗੱਡੀ ਲਾ ਕੇ ਚੱਲ ਗਿਆ ਪਰ ਅਸੀਂ ਕਿਹੜਾ ਛਦਾਈ ਹੋ ਇਹੋ ਜਿਹੇ ਵੇਖ ਲਓ ਤੁਸੀਂ ਵੱਡੇ ਵੱਡੇ ਸ਼ਹਿਰਾਂ 'ਚ ਵੀ ਮਿਲ ਜਾਂਦੇ ਆਪਾਂ ਨੂੰ ਅਤੇ ਉਦੋਂ ਦਾ ਖਲੋਤਾ ਵੇਟ ਕਰਦੇ ਆ ਉਹ ਵੀ ਅਤੇ ਉਧਰੋਂ ਜਾਮ ਲਾ ਕੇ ਬਹਿ ਗਿਆ ਹਰਾ ਅਤੇ ਚਲੋ ਯਾਰ ਇੱਥੇ ਵੀਡੀਓ ਖਤਮ ਕਰਦੇ ਅਗਰ ਤੁਹਾਨੂੰ ਵੀਡੀਓ ਵਧੀਆ ਲੱਗੇ ਲਾਈਕ ਕਰਿਓ ਚੈਨਲ ਨੂੰ ਸਬਸਕ੍ਰਾਈਬ ਕਰਿਓ ਅਤੇ ਜਾਮ ਕਾਫੀ ਲੱਗ ਗਿਆ ਕਿ ਮੂਰਖ ਦੇ ਬੰਦੇ ਕਰਕੇ ਮੇਰਾ 2-3 ਕਿਲੋਮੀਟਰ ਲੱਗ ਗਿਆ ਨਾ ਜਾਮ